चल पी इन माड़ा जहां एंगल हटा जो चार अंडे माशाल्लाह अंदर पे ने ठीक तो सानू पता भी नहीं मेरे और चढ़ गया मगर डाक दे ओ गया जो गया जो गया जो गया जो ए ए ओए ओ भी बड़ा तेज है भाई क्रॉस मार गया जी हैं ओ बहुत तेज है भाई ओ निकल गया दे पर आहा ए दोवें आंदे ने फड़ लेना सी फिर कुत्ती आ गई जी वापस देखो आ गई जी वापस देखो माशाल्लाह सोलर ते हैं सिस्टम चल रहा सारा मछली फार्म दा इत्थे मैं कहा दोस्तों थोड़ा जहां शौक कराइए जरा चेक करिए पानी पानी भी भाई चंगा ठंडा पानी जे हाँ जी अस्सलाम वालेकुम क्या हाल है सारे वीरां दा जनाब ठीक ठाक हो करते हैं इधर व्लॉग का आगाज जी जनाब पाए अली भाई के पिंड ठीक है तुहानू कोई जानवर दिखाने जरा जे किसी वीर नूं पसंद होवे ते तुसीं लै सकदे हो ते ऐ माशाल्लाह मछली फार्म है ठीक है इस साइड ने बच्चा पाया हुआ दूसरी साइड से वड्डियां मछलियां हूँ मौसम चला गया अभी लेट आए मछलियां तो मछलियां बिखाते हो अंदर वड़ना करना बड़ा औखा होना जी ठीक है तो आ जानवर बजे हुए तू शौक कराने इन्हों का हूँ आली भाई साढ़े नाल जनाब आए ने अज बस दे तो है कैसी धुप लगी अज वालेकुम सलाम धुप चुप रही कि नहीं हूँ बड़ी धुप आ गई गर्मी ना पानी ठंडा हो गया चेक किया पानी ठंडा हो गया मौसम भाई बदल गया हूँ लड़िया हो फिर कंध जख्म हो लड़िया वो थले कंध जख्म जहा बने फिर अच्छा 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 आपस भैन भरा बहुत लड़ते है ठीक है है ही जब पता फिर लड़न ना नसल ही लड़न वाली तो फिर लड़ना तो है ही है फिर लड़न लगे थे जी ए बिंदी है इन्हों माँ वा तो ए जिगर इनका बच्चा ए जड़ी फीमेल आ बाबे ने कहा जी मैनू तंग बहुत कर दे मैं सारी दिहाड़ी काम भी बड़ा करना हूँ फार्म से घरों जो रिपोर्टा ला दी लड़ पे हम राह चाहते भी तुम दस्या कि लड़े है दोवें वेखो इन कंध निशान आपस ही लड़ पे ए और जिहड़ा दिल करता हूँ मावा धियां लड़न लगियां सीगियां इन्होंने कहा जी मैं एक रखना बस तो मेरे को इन्ने संभालने बड़े मुश्किल आ तो जे किसी दोस्त भी इन्हें लैना हो तो जनाब पट्ठा बड़ा सोहना जे ग्यारह महीनों के हो गए ना है ना ग्यारह महीनों के हो गए जी जनाब ठीक है ए लाल नाल ते ए चिट्ठी मादी इस सूए च इन्हें कन्न नहीं खड़े किए पहले भी एक अद्धी वीडियो बनाई सी बाकी इन्हें सारे अपना भैन भरावां दे कन्न खड़े है चेक करो राखी लिया ने बड़े तकड़े मावा धियां नहीं लगदी भैने भैन लगदी एक मां धियां लगदी ए शक्ल सूरत दोवे एको जी है लो जी वीर मैं क्या बिंदी है तुम सामने दे भाई ठीक है टोनी वास्ते बच्चे लेने अली भाई सही रहने के टोनी ने बच्चे कि नहीं बिल्कुल बड़े चंगे बच्चे पाए जो जहा कुत्ता पाना ओह जे बच्चे ने मैं क्या चलो अभी टोनी को क्रॉस करावे रिजल्ट सामने रिजल्ट देखे अभी किन्ने बच्चे दिते सी इन्हें भला उदो इन्हें बच्चे दिते सन अठ एक भाई वारस ने चिट्टी कतूरी लई सी जिहड़ी मर गई ओह लै गया खिच ओह लै गया खिच के दे कुत्ता ही बड़ा अतराई है ओह लै गया सारा कुत्ता अपने पता नहीं हल्का बस पास आया कुत्ते नहीं कुत्ते वैसे जोर ज्यादा भाई कुत्ती भी तकरीबन भी हीट ते आने वाली है बस महीने दो ने इन्हें भी आ जाना है पक्की पकाई कीर वाला हिसाब आ किन्ने सत्त बच्चे सी अठ अठ बच्चे सन भाई किन्ने बच्चे ना जो एक तो समुद्री साइड ते कक्का जाओ चार बच्चे ने चार बच्चे ने यादे रंग दा वड्डे रंग दा अच्छा अच्छा ओदे भी अज मथे च बिंदी है अच्छा एक लक च डब एक पूछल को डब ते डब ने लैंड सिर तोड़ कान खड़े कर गया भाई कान भी खड़े कर गया एक ऐसे ने नहीं कीते फस ने इन्ने कान नहीं खड़े कीते बाकी कक्के चार बच्चे ने चार जेड़े ने एक्सपायर हो गए ए मेनू नहीं पता पर कान खड़े वाले नु हराम बड़ा लेके जानवर लड़ाई हक बड़ा चंगा बनना जी राखी हक च भी बड़ा तकड़ा वा दोस्तों मगर लड़ाई हक च बड़ा चंगा बनना जी लो जी वीरो इन्होंने असं कहा सुनाम पठा सेल कर दो ठीक है बिंदी क्या सानू दे इन्होंने कहा जिदा थोड़ा दिल है सारे ले जाने सारे लै जाओ असं क्या चलो मैं क्या थोड़ा तुम जिगर तुम थोड़ा जहाँ शौक भी करा दा ताकि जिस दोस्त भी इन्हें लैना हो सा रबता कर ले ठीक है चीज तसली वाली ठीक है
ਠੀਕ ਹੈ ਬਹੁਤ ਸਾਰੇ ਦੋਸਤ ਕਹਿੰਦੇ ਨੇ ਕੋਈ ਅਰਸਲਾਨ ਭਾਈ ਕੋਈ ਸੱਲੀ ਵਾਲੇ ਚੀਜ਼ਾਂ ਦਾ ਸ਼ੌਕ ਸਾਨੂੰ ਵੀ ਕਰਾਇਆ ਕਰੋ ਜਨਾਬ ਤੇ ਇਹ ਜਨਾਬ ਬੜੀ ਬਿਹਤਰੀਨ ਚੀਜ਼ ਜੇ ਚੈੱਕ ਕਰ ਲਵੋ ਹਰ ਪਾਸੋਂ ਪੂਰੀ ਜੇ ਕਰੰਟ ਵਾਲੀ ਪੂਰਾ ਕਰੰਟ ਜੇ ਪੂਰਾ ਤੇ ਜੇ ਕਿਸੇ ਦੋਸਤ ਵੀ ਲੈਣਾ ਹੋਵੇ ਤਾਂ ਮੇਰੇ ਨਾਲ ਰਾਬਤਾ ਕਰ ਲਿਆ ਵਟਸਐਪ ਤੇ ਮੈਂ ਜਨਾਬ ਤੁਹਾਨੂੰ ਲੈ ਜਾਵਾਂਗਾ ਇਨਸ਼ਾਅੱਲਾ ਮੈਂ ਕਿਹਾ ਥੋੜ੍ਹਾ ਜਿਹਾ ਫੀਮੇਲ ਦਾ ਵੀ ਸ਼ੌਕ ਹੋ ਰਿਹਾ ਤੁਹਾਨੂੰ ਬਿੰਦੀਆ ਦੇ ਰਿਜ਼ਲਟ ਦਾ ਪਤਾ ਚੱਲੇ ਇਹ ਸੁਣਾਓ ਬਣੀ ਨਾ ਕਿਸੀ ਕਮਾਲ ਚੀਜ਼ ਟੇਲ ਤੋਂ ਲੈ ਕੇ ਕੰਨਾਂ ਤੋਂ ਹਰ ਚੀਜ਼ ਮਾਸ਼ਾਅੱਲਾ ਪੂਰੀ ਖੂਬਸੂਰਤ ਚੀਜ਼ ਬਣੀ ਹੈ ਅਤੇ ਲੜਾਕੀ ਮਾਨ ਵੀ ਜ਼ਿਆਦਾ ਇਸ ਕਰਕੇ ਨਾ ਚੰਗੀਆਂ ਚੀਜ਼ਾਂ ਰੱਖਿਆ ਕਰੋ ਚੰਗੀਆਂ ਚੀਜ਼ਾਂ ਦਾ ਤੁਹਾਨੂੰ ਸ਼ੌਕ ਕਰੋਗੇ ਮਿਹਨਤ ਕਰੋਗੇ ਫਾਇਦਾ ਹੋਏਗਾ ਠੀਕ ਹੈ ਕਿ ਰੋਟੀਆਂ ਪਾਓਗੇ ਚੰਗੀ ਸ਼ਾਇਦ ਬਣੇਗੀ ਇਹਨਾਂ ਨੂੰ ਸ਼ਿਕਾਰ 'ਤੇ ਲਾ ਲਓ ਲੜਾਈ 'ਤੇ ਲਾ ਲਓ ਬਰੀਡਿੰਗ ਕਰਾ ਲਓ ਜਿਸ ਪਾਸੇ ਮਰਜ਼ੀ ਲਾ ਲਓ ਮਾਰ ਨਹੀਂ ਖਾਂਦੀ ਠੀਕ ਹੈ ਨਸਲੀ ਜਾਂ ਰਾਖੀ ਬੜੀ ਤੁੰਨ ਕੇ ਕਰਦੀ ਹੈ ਲਓ ਜੀ ਬਾਬੇ ਨੇ ਸਾਨੂੰ ਜਨਾਬ ਵਾਲੀ ਮਾਦੀ ਦੇ ਦਿੱਤੀ ਜੇ ਬਿੰਦੀ ਆ ਚੱਲ ਬਿੰਦੀ ਆ ਇਹਨੂੰ ਮਾੜਾ ਜਿਹਾ ਨਾ ਐਂਗਲ ਅੜਾਉਣਾ ਜੇ ਪਾਸੇ ਸੁੰਘਦੀ ਐਂਗਲ ਅੜਾ ਦੀ ਜੇ ਤੇਰਾ ਇਹ ਬਲੀਡਿੰਗ ਕਰਦੀ ਪਈ ਆ ਜੇ ਉਹ ਅਗਲੇ ਪੈਪਾਂ ਨਾਲ ਮਾੜੀ ਉਡਾ ਦਿਓ ਹਾਂਜੀ ਮਾਰ ਪਾਰ ਕਰਕੇ ਪਿੰਨ 'ਚ ਹੀ ਨਗਾ ਦਿਓ ਅਗਲੇ ਸੀਟ ਵਾਲੇ ਪੈਪ 'ਚ ਨਾ ਹਾਂਜੀ ਭਾਵੇਂ ਇੱਕ ਮਾੜੀ ਗੰਢ ਮੁਕੋ ਫਿਰ ਪਿੱਛੇ ਨੂੰ ਨਾ ਆਓਗੀ ਤਾਰਾਂ ਤੂਰਾਂ ਨਾਲ ਲਾਉਣਾ ਆਓਗੀ ਕਰ ਲਈ ਜੇ ਲੋਡ ਤੇ ਹੁਣ ਅਸੀਂ ਚੱਲੇ ਹਾਂ ਤੇ ਇਹ ਜਨਾਬ ਵਾਲੀ ਪੱਠਾ ਜਿਹੜਾ ਜੇ ਤੁਹਾਨੂੰ ਦੱਸਿਆ ਦੇਣਾ ਜੇ ਇੱਕ ਹੁਣ ਇਹਨਾਂ ਦੇ ਪਿੱਛੇ ਰਹਿ ਜਾਣੀ ਆਪ ਚਲੋ ਕਤੂਰੀ ਰੱਖ ਲੈਣਗੇ ਤੇ ਇਹ ਪੱਠਾ ਜਿਹੜਾ ਜਿਗਰੇ ਦੇਣਾ ਹੈ ਬਿੰਦੀ ਹੁਣ ਆਪਾਂ ਲੈ ਚੱਲੇ ਦੇ ਦੇ ਦੋਸਤੋ ਹੁਣ ਲੋਡ ਕਰ ਲਈ ਜਾਣਾ ਚੱਲੇ ਅੱਛਾ ਬਾਬਾ ਜੀ ਮਿਹਰਬਾਨੀ ਸ਼ੁਕਰੀਆ ਜਨਾਬ ਹੁਣ ਅਸੀਂ ਇਹਨਾਂ ਜਾ ਕੇ ਟੋਨੀ ਨਾਲ ਬਚੇ ਲਵਾਂਗੇ ਜਨਾਬ ਵਾਲਾ ਖੈਰ ਕਰੇ ਹੈ ਅਲੀ ਸਾਹਿਬ ਤੁਸੀਂ ਮੇਰੇ ਨਾਲ ਆਓ ਨਾ ਅੱਛਾ ਪੁੱਤ ਨਾਰਾਜ਼ ਤਾਂ ਨਹੀਂ ਹੋ ਗਿਆ ਹੈ ਨਾਰਾਜ਼ ਹੋ ਗਿਆ ਮੁੰਡਾ ਲੱਗਦਾ ਕਹਿੰਦਾ ਸਾਡੀ ਬਿੰਦੀ ਆ ਲੈ ਚੱਲੇ ਲੱਗਦਾ ਨਾਰਾਜ਼ ਹੋ ਗਿਆ ਫਿਰ ਆ ਜਾਣੀਏ ਭਾਈ ਮੈਂ ਤਾਂ ਤੁਹਾਨੂੰ ਕਹਿ ਉਸ ਰੱਖਦੇ ਹਾਂ ਕ੍ਰਾਸ ਕਰਾਉਂਦੇ ਹਾਂ ਜਾਂ ਤੁਹਾਨੂੰ ਭਾਈ ਤੁਹਾਡੇ ਕੋਲ ਫੇਰ ਚੜ ਜਾਂਦੇ ਆ ਛੱਡ ਜੀਏ ਫੇਰ ਮੈਂ ਤਾਂ ਕਹਿਣਾ ਇੱਥੇ ਚਲੋ ਅੱਲਾ ਖੈਰ ਕਰੇ ਬੜਾ ਤਜਸਾ ਸੀ ਸਾਨੂੰ ਕਿ ਅਸੀਂ ਇਹਦੇ ਟੋਨੀ ਨਾਲ ਬੱਚੇ ਲਵਾਂਗੇ ਕਿਉਂਕਿ ਤੁਹਾਨੂੰ ਪਤਾ ਰਿਜ਼ਲਟ ਹੁੰਦਾ ਸੀ ਵੇਖਿਆ 11-11 ਮਹੀਨੇ ਦੇ ਬੱਚੇ ਤੇ ਇੰਨਾ ਕੁ ਲੜਦੇ ਕਿ ਛੱਡ ਗੱਲਾਂ ਦਿਓ ਤੇ ਜਦੋਂ ਟੋਨੀ ਨਾਲ ਕ੍ਰਾਸ ਹੋ ਗਿਆ ਅੱਲਾ ਖੈਰ ਕਰੇ ਨੇ ਬੱਚੇ ਆਉਣੇ ਤਾਂ ਕੋਈ ਕਮਾਲ ਹੈ ਇਹਦੇ ਮਾਂ ਦਾ ਵੀ ਇਹਦੇ ਬਾਪ ਦਾ ਵੈਲੀ ਭਾਈ ਸਾਰਾ ਰਿਕਾਰਡ ਹੈਗਾ ਹਨਾ ਰਿਕਾਰਡ ਮੌਜੂਦ ਹੈ ਹਾਂ ਹਰ ਸ਼ਾਇਦ ਦਾ ਰਿਕਾਰਡ ਹੈਗਾ ਯਾਨੀ ਅੱਛੀ ਬਲੱਡ ਲਾਈਨ ਦਾ ਫੀਮੇਲ ਆ ਰਹੀ ਹੈ ਤੇ ਅੱਲਾ ਖੈਰ ਕਰੇ ਕਿਉਂ ਨਾ ਮੈਂ ਕਹਿੰਦੀ ਅੱਗੇ ਬਰੀਡ ਲਈਏ ਤਾਂ ਕਿ ਸ਼ੌਕ ਸਾਡਾ ਅੱਲਾ ਖੈਰ ਕਰੇ ਵਧੇ ਚਲਿਏ ਜਨਾਬ ਫਿਰ ਆ ਜਾ ਚਲਿਏ ਓਕੇ ਬਾਬਾ ਜੀ ਸ਼ੁਕਰੀਆ ਜੀ ਮਿਹਰਬਾਨੀ ਅੱਛਾ ਪੁੱਤਰ ਫਿਰ ਅੱਲਾ ਦੇ ਹਵਾਲੇ ਫਿਰ ਹੁਣ ਰਾਹ ਵੇਖ ਲਓ ਕਿੱਡੇ ਔਖੇ ਰਾਹ 'ਚ ਆਏ ਹਾਂ ਵੇਖੋ ਜ਼ਰਾ ਇੱਥੋਂ ਬੜੀ ਔਖੀ ਹੋ ਗਈ ਇੱਥੋਂ ਗੱਡੀ ਮੋੜੀ ਲੱਗੋ ਵੇਖੋ ਸੜਕ ਆ ਵੇਖ ਲਓ ਮਸਾ ਹੀ ਮਸਾ ਗੱਡੀ ਦੇ ਦੋ ਟਾਇਰ ਲੰਘਦੇ ਬੜੇ ਔਖੇ ਹੋ ਗਏ ਤੁਹਾਡੀ ਖਾਤਰ ਸ਼ੌਕ ਲਈ ਆਏ ਆਹ ਸਾਹਿਬ ਹੁੰਦਾ ਜੀ ਹੁਣ ਸਾਨੂੰ ਵੀ ਨਹੀਂ ਪਤਾ ਲੈ ਆਉਣੀ ਉਹ ਰੋਟੀ ਰੋਟੀ ਪਾਈ ਸੀ ਇਹਨੇ ਕੱਢ ਦਿੱਤੀ ਜੀ ਜੰਪ ਲੱਗੇ ਕੁੱਤੀ ਨੇ ਉਲਟੀਆਂ ਕਰ ਕਰਕੇ ਵੇਖੋ ਬੁਰਾ ਹਾਲ ਕਰਤਾ ਹਾਲਾਂਕਿ ਸਫ਼ਰ ਵੀ ਇੰਨਾ ਕੋਈ 30-35 ਕਿਲੋਮੀਟਰ ਸਫ਼ਰ ਆ ਫਿਰ ਵੀ ਵੇਖੋ ਇਹ ਤੁਹਾਨੂੰ ਤਾਂ ਵਿਖਾ ਰਿਹਾ ਜੀ ਕਿ ਜਾਣੂ ਜਦੋਂ ਸਫ਼ਰ ਕਰਾਉਣਾ ਹੋਵੇ ਭੁੱਖਾ ਵੇਖੋ ਸਾਰੇ ਉਲਟੀਆਂ ਅਤੇ ਬੁਰੇ ਹਾਲ ਕਰ ਛੱਡੇ ਨੇ ਹੁਣ ਕੱਢ ਕੇ ਮੈਟ ਸ਼ੈਟ ਧੋਣਾ ਪੈਣਾ ਹੁਣ ਸਟੈਲਾ ਵੀ ਇਨਸ਼ਾਅੱਲਾ ਮੀਂਹ ਦਾ ਕਾਰਨ ਕਰੀਬ ਤੇ ਇਹ ਵੀ ਹੇਠ ਤੇ ਆ ਜਾਏਗੀ ਤੇ ਬਾਕੀ ਸਾਡੀ ਅੱਜ ਮੁਰਗੀਆਂ ਦੇ ਕਾਰਨਾਮੇ ਦੱਸੋ ਮੈਨੂੰ ਅੱਬੂ ਨੇ ਦੱਸਿਆ ਸੀ ਜੀ ਇੱਥੇ ਮੁਰਗੀ ਕਾਂਡੇ ਦਿੰਦੀ ਹੈ ਤੇ ਹੁਣ ਮੇਰੇ ਸਾਹਮਣੇ ਕੋਕੋ ਕੋਕੋ ਕਰਦੀ ਗਈ ਹੈ ਤੇ ਆਂਡਾ ਪਿਆ ਜੇ ਕਿੱਥੇ ਆਂਡਾ ਦੇ ਕੇ ਗਈ ਹੈ ਪੱਠੀ ਭਾਈ ਕੋਕੋ ਕੋਕੋ ਕਰਦੀ ਹੁਣ ਨਿਕਲੀ ਹੈ ਬਾਹਰ ਠੀਕ ਹੈ ਤੇ ਹੁਣ ਮੈਂ ਵੇਖਿਆ ਤੇ ਮੈਂ ਕਿਹਾ ਆਂਡਾ ਤਾਂ ਚੱਕਾ ਮੁੜ ਕੇ ਕੋਈ ਤੋੜ ਸ਼ਾਇਦ ਤੋੜ ਤੋੜਨਾ ਤੇ ਵੀ ਤੂੜੀ ਛਾਣ ਕੇ ਧੋਣੇ ਨੂੰ ਭਾਈ ਤੋੜੀ ਵਿੱਚ ਖਤਮ ਹੋ ਗਿਆ ਜੋ ਵੀ ਲੈ ਕੇ ਆਣੀ ਹੈ ਤੇ ਬਿੰਦੀਆਂ ਨੂੰ ਇੱਧਰ ਬੰਨ ਦਿੱਤਾ ਜੀ ਹਾਂ ਬਿੰਦੀਆ ਠੀਕ ਆ ਬਿੰਦੀਆਂ ਦਾ ਕੇਜ ਪੱਕਾ ਕਰ ਦਿੱਤਾ ਜੀ ਹਜੇ 6 ਦਿਨ ਹੋਏ ਬਲੀਡਿੰਗ ਕਰਦੀ ਨੂੰ ਠੀਕ ਆ ਇਹਦਾ ਸਾਫ਼ ਸੂਫ ਹੋ ਜਾਏਗੀ ਜ਼ਰਾ ਅਤੇ 9 ਦਿਨ 'ਤੇ ਇਹਦਾ ਟੈਸਟ ਕਰਵਾ ਲਵਾਂਗੇ ਪ੍ਰੋਜੈਸਟੋਨ ਦਾ ਟੈਸਟ ਕਰਵਾ ਕੇ ਅਤੇ ਫਿਰ ਆਪਣੇ ਟੋਨੀ ਦੇ ਕੋਲੋਂ ਕਾਰ ਰਾਸ ਕਰਵਾਵਾਂਗੇ ਟੋਨੀ ਹੁਣ ਲੜੇਗਾ ਲੜੇਗਾ ਤਾਂ ਨਹੀਂ ਨਾ ਦੇਖ ਲਾ ਤੇਰੇ ਬੱਚੇ ਲੈਣ ਦੀ ਖਾਤਰ ਅਸੀਂ ਕੀ ਕੁਛ ਕਰ ਰਹੇ ਹਾਂ ਬਹੁਤ ਸਾਰੇ ਦੋਸਤ ਕਹਿੰਦੇ ਨੇ ਅਰਸਲਾਨ ਬਾਈ ਟੋਨੀ ਦੇ ਬੱਚੇ ਲਈ ਜਾ ਰਹੇ ਟੋਨੀ ਤੋਂ ਫੀਮੇਲ ਕ੍ਰਾਸ ਕਰਾ ਰਹੇ ਭਾਈ ਜੀ ਰਿਜ਼ਲਟ ਬੜਾ ਅੱਛਾ ਆਣਾ ਜੀ ਠੀਕ ਹੈ ਸਹੀ ਫਾਈਟਰ ਡੋਗ ਬਣਨੇ ਨੇ ਅੱਗੇ ਇਹਦੀ ਹਾਈਟ ਛੋਟੀ ਹੈ ਮਗਰ ਅੱਗੇ ਜਾ ਕੇ ਜਿਹੜੇ ਪ੍ਰੋਡਿਊਸ ਹੋਣੇ ਉਹ ਵੱਡੀ ਹਾਈਟ ਦੇ ਡੋਗ ਬਣੇ ਆ ਅੱਗੇ ਇੱਥੇ ਮੈਂ ਫੋਨ ਸੁਣ ਰਿਹਾ ਸੀ ਕਾਲੀ ਮੁਰਗੀ ਨਾ ਭਾਈ ਘੁੰਮੀ ਜਾਵੇ ਘੁੰਮੀ ਜਾਵੇ ਇੱਧਰ ਉੱਧਰ ਨਾ ਅਤੇ ਮੈਂ ਨਾ ਫੋਨ ਦੇ ਦੌਰਾਨ ਹੀ ਭਾਈ ਅੰਦਰ ਚਲਾ ਗਿਆ ਮੈਂ ਤਾਂ ਇੰਜ ਕਰਕੇ ਤਾਲਾ ਖੋਲਿਆ ਇੰਜ ਕਰਕੇ ਭਾਈ ਦਰਵਾਜ਼ਾ ਖੋਲਿਆ ਜੀ ਅਤੇ ਮੈਂ ਨਾ ਇੱਦਾਂ ਦੇ ਚੁੱਪ ਚੁੱਪੀ ਅਤੇ ਆਰਾਮ ਆਰਾਮ ਉਹਨਾਂ ਦੇ ਮਗਰ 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 ਮੁਰਗੀ ਆਰਾਮ ਨਾਲ ਇੱਥੋਂ ਮੁੜੀ ਅਤੇ ਭਾਈ ਅੰਦਰ ਵੜ ਗਈ ਮੈਨੂੰ ਹੁਣ ਸ਼ੱਕ ਪੈਂਦਾ ਸੀ ਕਿ ਇਹਨੇ ਅੰਦਰ ਆਂਡੇ ਦਿੱਤੇ ਹੋਣੇ ਅੰਦਰ ਵੜ ਕੇ ਆਰਾਮ ਨਾਲ ਬਹਿ ਗਈ ਸੀ ਮੈਂ ਕਿਹਾ ਫੋਨ ਲਿਆਵਾਂ ਚੱਕ ਕੇ ਨਾਲੇ ਤਾਂ ਆ ਵੇਖੀਏ ਅਤੇ ਨਾਲੇ ਆਪਣੇ ਵੀਰਾਂ ਨੂੰ ਵਿਖਾਵਾਂ ਕਿ ਵੇਖੋ ਜਾਨਵਰ ਪਰਿੰਦੇ ਨੂੰ ਵੀ ਕਿੰਨੀ ਅਕਲ ਸੋਚ ਆ ਕਿ ਕਿੱਥੇ ਆ ਕੇ ਲੋਕ ਕੇ ਬੈਠੀ ਹੈ ਜਗ੍ਹਾ ਅਸੀਂ ਬਣਾਈ ਖਰਗੋਸ਼ਣੀ ਵਾਸਤੇ ਆਂਡਾ ਤਾਂ ਕੋਈ ਨਜ਼ਰ ਨਹੀਂ ਆ ਰਿਹਾ ਇੱਥੇ ਕੋਈ ਆਂਡਾ ਨਜ਼ਰ ਨਹੀਂ ਆ ਰਿਹਾ ਬਈ ਘਾਹ ਸਾਰਾ ਬਾਹਰ ਕੱਢਿਆ ਹੋਇਆ ਇਹਨਾਂ ਨੇ ਹੁਣ ਹੀ ਦੇਖ ਲੈਂਦੇ ਹਾਂ ਇੱਥੇ ਇੱਥੋਂ ਸਹੀ ਨਜ਼ਰ ਆ ਰਿਹਾ ਆਂਡਾ ਤਾਂ ਕੋਈ ਨਜ਼ਰ ਨਹੀਂ ਆ ਰਿਹਾ ਉਹ ਇੱਥੇ ਕੁੜਕ ਮਲਦੀ ਜਾਂਦੀ ਇੱਦਾਂ ਉਹ ਤੁਹਾਡਾ ਭਲਾ ਜੋ
ਇੱਕ ਦੋ ਤੇ ਤਿੰਨ ਤੇ ਚਾਰ ਅੰਡੇ ਮਾਸ਼ਾਅੱਲਾ ਪਏ ਆ ਇਹਨਾਂ ਨੂੰ ਥੱਲੇ ਲੈ ਕੇ ਬੈਠੀ ਤੇ ਬੜੇ ਆਰਾਮ ਦੇ ਨਾਲ ਚਾਰ ਅੰਡੇ ਮਾਸ਼ਾਅੱਲਾ ਅੰਦਰ ਪਏ ਨੇ ਠੀਕ ਤੇ ਸਾਨੂੰ ਪਤਾ ਵੀ ਨਹੀਂ ਮੇਰੇ ਅੱਜ ਸਲਾਹ ਸੀਗਾ 에어 ਕੂਲਰ ਵਗੈਰਾ ਚੱਕ ਕੇ ਵੇਖਾਂਗੇ ਇੱਥੇ ਅੰਡੇ ਦੇਣੇ ਕੱਲ ਯਾਦ ਹੋਵੇ ਜੇ ਕਿਸੇ ਦੋਸਤ ਨੇ ਪਿਛਲਾ ਵਲੌਗ ਵੇਖਿਆ ਹੋਵੇ ਤੇ ਬੜਾ ਸ਼ੋਰ ਕਰ ਰਹੀ ਸੀ ਉੱਪਰ ਦੂਸਰੀ ਮੁਰਗੀ ਵੀ ਤੇ ਇਹ ਅੰਡਾ ਤੇ ਫਿਰ ਲੋਕ ਤਾਂ ਮੈਂ ਆਪ ਲਿਆ ਕੇ ਰੱਖਿਆ ਦੇਸੀ ਵਾਲਾ ਅੰਦਰ ਵੇਖਾਂ ਨਹੀਂ ਅੰਦਰ ਵਾਲੀ ਮੁਰਗੀ ਨਾਲ ਅੰਡਾ ਨਹੀਂ ਦਿੱਤਾ ਸ਼ਾਇਦ ਦਿੱਤਾ ਹੋਵੇ ਤਾਂ ਡੈਡੀ ਨੇ ਚੱਕ ਨਾ ਲਿਆ ਹੋਵੇ ਬਰਾਂ ਯਾਰ ਅੱਜ ਬੜੀ ਹੈਰਾਨਗੀ ਚਾਰ ਅੰਡੇ ਯਾਨੀ ਇਹਨੇ ਦੇ ਦਿੱਤੇ ਇੱਥੇ ਤੇ ਹੋ ਸਕਦਾ ਪੰਜਵਾਂ ਦੇਣ ਬੈਠੀ ਹੋਵੇ ਜਾਂ ਚੌਥਾ ਨੇ ਹੁਣ ਦਿੱਤਾ ਹੋਵੇ ਇਹਨੂੰ ਅੱਲਾ ਬਿਹਤਰ ਜਾਣਦਾ ਹੈ ਤੇ ਜਾਂ ਇਹਨੂੰ ਬਿਹਤਰ ਪਤਾ ਹੋਵੇ ਜਿਹਨੇ ਦਿੱਤਾ ਭਾਈ ਅੰਡਾ ਪਰ ਮੈਂ ਹੈਰਾਨ ਹੋ ਗਿਆ ਯਾਰ ਹੁਣ ਇਹਦੇ ਅੰਡੇ ਜਿਹਨੇ ਨੇ ਸਾਰੇ ਲੈਦਾ ਰੱਖਾਂਗੇ ਔਰ ਲੱਗਦਾ ਇਸ ਤਰ੍ਹਾਂ ਕੁੜਕ ਕਰਦੀ ਜਾਂਦੀ ਹੈ ਜਾਂ ਪਤਾ ਨਹੀਂ ਉਹ ਅੰਡੇ ਮਲ ਕੇ ਬੈਠੀ ਸੀ ਤਾਂ ਕੁਰ ਕਰ ਰਹੀ ਸੀਗੀ ਤੇ ਬਾਕੀ ਇੱਕ ਨਜ਼ਰ ਅੰਦਰਲੀ ਮੁਰਗੀ ਨੂੰ ਵੀ ਦੇਖਦੇ ਹਾਂ ਉਹ ਵੀ ਮੇਲਾ ਦਾ ਕੁੜਕ ਕਰ ਗਈ ਜੇ ਕੁੜਕ ਕਰ ਗਈ ਤਾਂ ਅੱਜ ਕੱਲ੍ਹ ਛੋਟੀ ਮੁਰਗੀ ਨੂੰ ਉਹਨੂੰ ਵੀ ਕੁੜਕ ਦਿਖਾ ਦੇਣਾ ਉਹ ਦੋਨੇ ਪਤਾ ਲੱਗ ਗਿਆ ਕਿ ਕੁੜਕ ਮਲ ਗਈ ਹੈ ਭਾਈ ਹਲੋ ਇਹ ਨਿਸ਼ਾਨੀ ਹੁੰਦੀ ਵੈਸੇ ਤੁਹਾਨੂੰ ਪਤਾ ਕਿ ਚਲੋ ਜੀ ਕੁੜਕ ਮਲ ਗਿਆ ਤੇ ਇਹਦੇ ਅੰਡੇ ਦੇ ਥੱਲੇ ਰੱਖ ਕੇ ਨਾ ਇਹਨੂੰ ਇੱਥੇ ਬਿਠਾ ਦਿੰਦੇ ਹਾਂ ਥੋੜੀਆਂ ਇੱਟਾਂ ਜਿਹੀਆਂ ਹੋਰ ਗੋਲ ਕਰਦੇ ਹਾਂ ਅਤੇ ਇੱਥੇ ਇਹਦਾ ਕਰਨਾ ਜਾਂ ਮਾਰ ਕੇ ਇਹਨੂੰ ਕਹਿੰਦੇ ਲੈ ਵੀ ਇਹਨੂੰ ਇੱਥੇ ਬਹਿ ਜਾ ਇੱਕ ਐਸ ਨੂੰ ਕਰਦੇ ਬੈਠੀ ਮਾਸ਼ਾਅੱਲਾ ਦੇਖੋ ਪੱਲੀ ਨੂੰ ਕਰਦੇ ਬੈਠੀ ਇਹਨੂੰ ਇੱਥੇ ਬਿਠਾ ਦਿੰਦੇ ਹਾਂ ਲਓ ਜੀ ਅੰਡਾ ਕੋਈ ਨਹੀਂ ਦਿੱਤਾ ਇਹਨੇ ਤਾਂ ਕੁੜਕ ਕਰ ਗਈ ਜੇ ਠੀਕ ਹੈ ਅਤੇ ਇਹਨੂੰ ਹੁਣ ਅੰਡੇ ਰੱਖਦੇ ਹਾਂ ਅੱਜ ਰਾਤੀ ਅਤੇ ਅੱਜ ਦਿਹਾੜੀ ਦੇਖਦੇ ਹਾਂ ਕੱਲ੍ਹ ਦਿੰਦੇ ਨਹੀਂ ਤਾਂ ਇਹਨੂੰ ਬਿਠਾ ਦਿਆਂਗੇ ਇਹਦੇ ਅੰਡੇ ਦੇ ਥੱਲੇ ਰੱਖ ਦਿਆਂਗੇ ਇਹ ਨੇ ਮਾਸ਼ਾਅੱਲਾ ਇਹਦੇ ਅੰਡੇ ਠੀਕ ਹੈ ਹੁਣ ਐਸ ਆਰ ਪਤਾ ਨਹੀਂ ਅੱਬੂ ਨੇ ਕਹਿੰਦੇ ਲਿਖਿਆ ਹੈ ਜੀ ਦੱਸ ਦਿਓ ਜੀ ਕੱਲ੍ਹ ਮੁਰਗੀ ਜਿਹੜੀ ਨਵੀਂ ਅੰਡੇ ਦੇਣ ਲੱਗੀ ਹੈ 16 ਤਰੀਕ ਦਾ ਆ ਯਾਨੀ ਇਹ ਅੱਜ 16 ਵਾ ਫਿਰ ਅੱਜ ਦਾ ਅੰਡਾ ਵਾ ਇਹ 15 ਦਾ ਵਾ 14 ਦਾ ਅੰਡਾ ਟੁੱਟ ਗਿਆ ਮੈਂ ਹੀ ਕਿਹਾ ਸੀ ਮਾਰਕਰ ਲਿਆ ਕੇ ਰੱਖੋ ਇੱਥੇ ਕਿਤੇ ਮਾਰਕਰ ਵੀ ਪਈ ਹੋਣੀ ਕਿਤੇ ਬੰਦਾ ਲਿਖ ਕੇ ਰੱਖੇ ਤਾਂ ਬੰਦੇ ਨੂੰ ਪਤਾ ਹੁੰਦਾ ਇਹ ਕਿੰਨੇ ਨੇ 1 2 3 4 5 6 7 8 9 10 ਅੰਡੇ ਮਾਸ਼ਾਅੱਲਾ ਇਹ ਲਾਲ ਦੇ ਨੇ ਅਤੇ ਇਹਦੇ ਵਿੱਚ ਮਿਕਸ ਵਾ ਉਹਨਾਂ ਦੇ ਜ਼ਿਆਦਾ ਜਿਹੜੇ ਨੇ ਇਹ ਰੈੱਡ ਰੈੱਡ ਜਿਹੜੇ ਨੇ ਇਹ ਮੀਆਂ ਲਈ ਬਲੈਕ ਦੇ ਆ ਅਤੇ ਇਹ ਜਿਹੜੇ ਕੋਲ ਆਫ ਵਾਈਟ ਨੇ ਇਹ ਪਤਾ ਅੱਬੂ ਨੇ ਕਰਾਸ ਕਿਉਂ ਲਾਏ ਹੋਏ ਆ ਨੱਲਾ ਜਾਣੇ ਅਤੇ ਅੱਬੂ ਨੂੰ ਪਤਾ ਅੱਬੂ ਨੇ ਨਿਸ਼ਾਨ ਲਾਏ ਆ ਅਤੇ ਪਤਾ ਨਹੀਂ ਕੀ ਲਿਖਿਆ ਮੈਨੂੰ ਸਮਝੋ ਬਾਹਰ ਆ ਪਰ ਇਹਦੇ ਵਿੱਚ ਜ਼ਿਆਦਾ ਅੰਡੇ ਮੀਆਂ ਵਾਲੀ ਮੁਰਗੀ ਦੇ ਨੇ ਠੀਕ ਹੈ ਹੁਣ ਜਿਹੜੀ ਕੁੜਕ ਕਰਦੀ ਜਾਏਗੀ ਉਹਨੂੰ ਬਿਠਾਉਂਦੇ ਜਾਵਾਂਗੇ ਇਹ ਲਾਸਟ ਰਹਿ ਜਾਏਗੀ ਇਹਨੂੰ ਲਾਸਟ ਬਿਠਾਵਾਂਗੇ ਫਿਰ ਲਓ ਜੀ ਇਹਨੂੰ ਤੁਹਾਨੂੰ ਮੈਂ ਲੈ ਚੱਲਣਾ ਦੇ ਘਰ ਕਿਉਂਕਿ ਦੇਸੀਆਂ ਦੇ ਅੰਡੇ ਨਹੀਂ ਸੰਭਾਲ ਰਿਹਾ ਸੀ ਫਿਲ ਵਕਤ ਉਹ ਖਾਈ ਜਾ ਰਹੇ ਹਾਂ ਸੀਵਰੇਜ ਵੀ ਹੋਇਆ ਪਿਆ ਜੇ ਬੰਦ ਇੱਥੋਂ ਅੱਗੋਂ ਠੀਕ ਆ ਤੇ ਇੱਥੋਂ ਲੈ ਕੇ ਤੇ ਪਿੱਛੇ ਜਾਂ ਫਿਰ ਇਹਨਾਂ ਤੋਂ ਅੱਗੇ ਤੱਕ ਕੋਈ ਪ੍ਰੋਬਲਮ ਆ ਤੇ ਮੈਂ ਘਰ ਚੱਲਾਂ ਨਾਲੇ ਉੱਥੋਂ ਪਾਈਪ ਵਗੈਰਾ ਲੈ ਕੇ ਆਉਣਾ ਜਨਾਬ ਲਿਆ ਕੇ ਤੇ ਆ ਕੇ ਸੀਵਰੇਜ ਖੋਲਣਾ ਠੀਕ ਹੈ ਜੀ ਕੱਪੜੇ ਚੇਂਜ ਕਰ ਲੈਣੇ ਵਾਪਸ ਆ ਰਹੇ ਹਾਂ ਘਰ ਅਤੇ ਵਾਪਸ ਆ ਕੇ ਜਨਾਬ ਵਾਲੀ ਆਪਣਾ ਇਹਨਾਂ ਨੂੰ ਖੋਲਦੇ ਹਾਂ ਅਤੇ ਆ ਕੇ ਇਹਨਾਂ ਨੂੰ ਖਾਣਾ ਛਾਣਾ ਪਾਉਂਦੇ ਹਾਂ ਕੰਮ ਸ਼ਮ ਨਿਬੇੜਦੇ ਹਾਂ ਅਤੇ ਮੋਟੋ ਅੱਗੇ ਨਵਾਈ ਸੀ ਇਹਨੂੰ ਵੀ ਮੈਂ ਕੋਕੋ ਨੂੰ ਵੀ ਨਵਾਤਾ ਸੀਗਾ ਤੁਹਾਨੂੰ ਪਤਾ ਕੱਲ੍ਹ ਗਰਮੀ 'ਚ ਆਈ ਸੀਗੀ ਉੱਥੇ ਬੰਨੀ ਹੋਈ ਹੈ ਇਹਨੂੰ ਵੀ ਨਵਾਇਆ ਹੋਇਆ ਵੇਖੋ ਵੀ ਧੁੱਪੇ ਪਿਆ ਆਇਆ ਧੁੱਪ ਸੇਕ ਰਿਹਾ ਜਿਸ ਨੂੰ ਕੁਛ ਕਰ ਰਿਹਾ ਹੈ ਕੋਕੋ ਵੀ ਨਵਾਈ ਹੈ ਅਤੇ ਬਿਕ ਸਾਈਡ 'ਤੇ ਹੋ ਗਿਆ ਦਰਖਤ ਦੀ ਛਾਂ 'ਤੇ ਬੈਠੀ ਇਹ ਦਰਖਤ ਲਾਗੇ ਵੱਢ ਦਿੱਤਾ ਗਿਆ ਵਾ ਫਿਰ ਵੀ ਇੰਨਾ ਕੁ ਫੁੱਟਿਆ ਹੈਗਾ ਪਰ ਇਹਨੂੰ ਰੱਖਣਾ ਨਹੀਂ ਹੈਗਾ ਇਹਨੂੰ ਮੈਂ ਕਟਵਾ ਦੇਣਾ ਹੈਗਾ ਅਤੇ ਚਲੋ ਦੋਸਤੋ ਵਾਪਸ ਆਉਣਾ ਅਤੇ ਬਾਕੀ ਦਾ ਵਲੌਗ ਫਿਰ ਡੇਰੇ 'ਤੇ ਤੁਹਾਨੂੰ ਵਾਪਸ ਆ ਕੇ ਲਓ ਜੀ ਮਾਸ਼ਾਅੱਲਾ ਅੱਜ ਤਾਂ ਦਿਨ ਦੇ ਖਤਾਮ ਦੇ ਵਿੱਚ ਹੀ ਅੰਡੇ ਜਨਾਬੇ ਲਈ ਰੱਖ ਦਿੱਤੇ ਆ ਠੀਕ ਹੈ ਤੁਹਾਨੂੰ ਥੋੜ੍ਹੇ ਲੇਜ਼ ਦੇ ਪੈਕਟ ਨਜ਼ਰ ਆ ਲੇਜ਼ ਦੇ ਪੈਕਟ ਨਹੀਂ ਹੈਗੇ ਤੁਹਾਨੂੰ ਇੱਕ ਮੈਂ ਦਿਖਾ ਦਿੰਦਾ ਮਾਸ਼ਾਅੱਲਾ ਇਹਦੇ 10 ਅੰਡੇ ਸੀ 10 ਦੇ 10 ਅੰਡੇ ਹੀ ਇਹਦੇ ਨੀਚੇ ਰੱਖ ਦਿੱਤੇ ਆ ਲਓ ਜੀ ਹੁਣ ਇੱਕ ਵਾਰੀ ਗਿਣਤੀ ਮਾਰ ਲਈਏ ਜੀ 5 ਅਤੇ 10 ਅਤੇ 11 ਅੱਜ ਵਾਲਾ ਪਾ ਕੇ 11 ਹੋਏ ਆ ਬਸ ਠੀਕ ਹੈ ਅੱਜ ਦਿੱਤਾ ਨੇ ਅੰਡਾ ਦਿੱਤਾ ਸੀ ਹੋ ਸਕਦਾ ਇਹਦਾ ਕੋਈ ਦੁਬਾਰ ਵਿੱਚ ਲੜਿਆ ਚਲੋ ਕੋਈ ਨਹੀਂ ਅੱਲਾ ਖੈਰ ਕਰੇ 11 ਅੰਡੇ ਮਾਸ਼ਾਅੱਲਾ ਹੋ ਗਏ ਨੇ ਇਹਨਾਂ ਨੂੰ ਲੱਗਾ ਜਿੱਥੇ ਛੱਡਣ ਦੇਖਦੇ ਹਾਂ ਜਾ ਕੇ ਅੰਡੇ ਮਲਦੀ ਹੈ ਕਿ ਨਹੀਂ ਮਲਦੀ ਥੋੜ੍ਹਾ ਜਿਹਾ ਪਿੱਛੇ ਹੋਣਾ ਆ ਅਤੇ ਇੱਥੇ ਇਸ ਕਰਕੇ ਰੱਖੇ ਆ ਇੱਕ ਤਾਂ ਬੜਾ ਪਿਆਰਾ ਘੌਂਸਲਾ ਬਣਿਆ ਆ ਇਹਨਾਂ ਦਾ ਦੂਸਰੀ ਗੱਲ ਇਹਨੇ ਇੱਥੇ ਅੰਡੇ ਦਿੱਤੇ ਆ ਇੱਥੇ ਨੂੰ ਬਿਠਾਉਣਾ ਮੁਸ਼ਕਲ ਨਹੀਂ ਹੋਣਾ ਹੈਗਾ ਇਹਨੇ ਖੁਦ ਹੀ ਜਾ ਕੇ ਬੈਠ ਜਾਣਾ ਹੈਗਾ ਉਹ ਚੰਗੀ ਭਲੀ ਬੈਠੀ ਸੀ ਅੰਡਿਆਂ 'ਤੇ ਅੰਡੇ ਵਿਖਾਉਣ ਦੇ ਚੱਕਰਾਂ 'ਚ ਮੁਰਗੀ ਉੱਠ ਕੇ ਭਾਈ ਬਾਹਰ ਆ ਗਈ ਅਤੇ ਉਹ ਮੁਰਗੇ ਦੇ ਕੋਲ ਆ ਗਈ ਹੁਣ ਠੀਕ ਹੈ ਇਹਨੂੰ ਅੰਦਰ ਹੀ ਛੱਡ ਕੇ ਜਾਂਦੇ ਹਾਂ ਤਾਂ ਕਿ ਆਪਣੇ ਅੰਡਿਆਂ 'ਤੇ ਬਹਿ ਜਾਵੇ ਟਾਈਮ ਥੋੜ੍ਹਾ ਰਹਿ ਗਿਆ ਦੋਸਤੋ ਨਿਕਲੀ ਹੁਣ ਜਨਾਬ ਚੱਲੀਏ ਉਤਾਰੀ ਦਾ ਟਾਈਮ ਹੋਣੇ ਵਾਲਾ ਵਾ ਕੰਮ ਸ਼ਮ ਆਪਣੇ ਨਿਬੜ ਗਏ ਨੇ ਅਤੇ ਇਹਨੂੰ ਅੰਦਰ ਹੀ ਛੱਡ ਜਾਂਦੇ ਹਾਂ ਦੋਵੇਂ ਵੇਲੋ ਹਲੇ ਵੀ ਨਹੀਂ ਹਟੇ ਇੱਕ ਦੋ ਦੇ ਨਾਲ ਨਾਲ ਚੁੰਝਾਂ ਬੜੀਆਂ ਪਸਾਉਂਦੇ ਹੁਣ ਸ਼ਾਮ ਦਾ ਟਾਈਮ ਹੋਇਆ ਤਾਂ ਝੱਟ ਹੈ ਜੋੜੇ ਨੇ ਫਿਰਨਾ ਜੇ ਲੋ ਜੀ ਵੀਰੋ ਹੁਣ ਆ ਕੇ ਉਹਦੇ ਨਾਲ ਲੱਗੇ ਰਹੇ ਮਸਾਂ ਜਾ ਕੇ ਤਾਂ ਪੈਪ ਖੋਲਿਆ ਤਾਂ ਕਿਤੇ ਪਾਣੀ ਨਿਕਲਣ ਲੱਗਾ ਜੇ ਹੁਣ ਚੱਲੇ ਹਾਂ ਘਰ ਅੱਲਾ ਰੱਖੇ ਖੈਰ ਤੇ ਵਾਪਸ ਆਵਾਂਗੇ ਆਪਣਾ ਹੁਣ ਬਲਕਿ ਹੁਣ ਕੀ ਹੋਣਾ ਯਾਰ ਸਾਜ ਰੋਟੀ ਪਾਣੀ ਉਹਨੂੰ ਪਾ ਕੇ ਵਿਹਲਾ ਹੋ ਗਿਆ ਨਾ ਸਿਰਫ ਉਹ ਰਹਿ ਗਿਆ ਜਿਹੜਾ ਵੱਡਾ ਡੌਗ ਉਹ ਰਹਿ ਗਿਆ ਤੇ ਮੋਟਰ ਰਹਿ ਗਈ ਠੀਕ ਹੈ ਇਹਨਾਂ ਨੂੰ ਘਰੋਂ ਰੋਟੀ ਲਿਆ ਕੇ ਪਾ ਦਿਆਂਗੇ ਬਾਕੀ ਸਾਰਿਆਂ ਨੂੰ ਮੈਂ ਥੋੜ੍ਹਾ ਥੋੜ੍ਹਾ ਗੁੱਸਾ ਪਾ ਦਿੱਤਾ ਜੀ ਉਸ ਤੋਂ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਕ ਇਖਤਤਾਮ ਤੇ ਮਾਸ਼ਾਅੱਲਾ ਟੋਨੀ ਦੀ ਪਾਰਟਨਰ ਆ ਗਈ ਹੈ ਅੱਜ 6 ਦਿਨ ਹੋ ਗਏ ਇਹਨੂੰ ਹੀਟ ਤੇ ਆਈ ਨੂੰ 10 ਤਰੀਕ ਦੀ ਆਈ 16 ਤਰੀਕ ਆ ਤੇ ਇਨਸ਼ਾਅੱਲਾ ਇਹ ਕਿ 22-23 ਤਰੀਕ ਨੂੰ ਕ੍ਰਾਸ ਕਰਾਵਾਂਗੇ ਅੱਲਾ ਖੈਰ ਕਰੇ ਦੁਆ ਕਰਨੀ ਹੈ ਕਿ ਟੋਨੀ ਜਨਾਬ ਇਹਦੇ ਨਾਲ ਬੱਚੇ ਦੇਵੇ ਤੇ ਕਿਆ ਹੀ ਕਮਾਲ ਬੱਚੇ ਹੋਣੇ ਕਿਉਂਕਿ ਇਹਦਾ ਸੀ ਰਿਜ਼ਲਟ ਪਹਿਲੇ
ਬਰਾਲਾ ਅੱਜ 16 ਤਰੀਕ ਹੋ ਗਈ ਹੈ 20 ਤਰੀਕ ਤੱਕ ਇਨਸ਼ਾਅੱਲਾ ਤਾਲਾ ਹੁੰਦਾ ਵੀ ਅਲਟਰਾਸਾਊਂਡ ਕਰਾਵਾਂਗੇ ਤਾਂ ਵੀ ਕਨਫਰਮੇਸ਼ਨ ਹੋ ਜਾਏਗੀ ਹੈਗੀ ਕਿ ਨਹੀਂ ਹੈਗੀ ਤਾਂ ਕਿ ਸਾਨੂੰ ਟਾਈਮ ਨਹੀਂ ਪਤਾ ਚੱਲ ਜਾਏਗਾ ਦੁਆਵਾਂ 'ਚ ਯਾਦ ਰੱਖੋ ਫਿਰ ਆਪਣੇ ਇਸਲਾਮ ਇਜਾਜ਼ਤ ਦਿਓ ਅੱਲਾ ਹਾਫਿਜ਼।